ਕਹਿੰਦੇ ਨੇ ਜੇ ਰੱਬ ਤੋਂ ਪਿਆਰਾ ਕੋਈ ਹੈ ਤਾਂ ਉਹ ਹੈ ਮਾਂ। ਮਾਂ ਸਭ ਦੀ ਜਗ੍ਹਾ ਲੈ ਸਕਦੀ ਹੈ ਪਰ ਮਾਂ ਦੀ ਜਗ੍ਹਾ ਰੱਬ ਵੀ ਨਹੀਂ ਲੈ ਸਕਦਾ। ਬਾਲੀਵੁੱਡ ਮਸਾਲਾ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਬਾਲੀਵੁੱਡ ਨਾਲ ਜੁੜੇ ਕੁਝ ਤਾਜ਼ਾ ਅਪਡੇਟਸ। ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅੱਜ ਦਾ ਅਪਡੇਟ ਜੁੜਿਆ ਹੈ ਆਉਣ ਵਾਲੀ ਫਿਲਮ ਮਾਂ ਦੇ ਨਾਲ। ਜੀ ਹਾਂ, ਹੰਬਲ ਮੋਸ਼ਨ ਵੱਲੋਂ ਪ੍ਰੈਜ਼ੈਂਟ ਕੀਤੀ ਜਾ ਰਹੀ ਇਹ ਫਿਲਮ ਉਹਨਾਂ ਸਾਰੀਆਂ ਮਾਵਾਂ ਵਾਸਤੇ ਇੱਕ ਤੋਹਫਾ ਹੈ ਜੋ ਮਦਰਸ ਡੇ ਤੋਂ 2 ਦਿਨ ਪਹਿਲਾਂ ਯਾਨੀ ਕਿ 6 ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਿਹਾ ਹੈ। ਇਸ ਫਿਲਮ ਨੂੰ ਗਿੱਪੀ ਗਰੇਵਾਲ ਵੱਲੋਂ ਪ੍ਰੋਡਿਊਸ ਕੀਤਾ ਗਿਆ ਹੈ ਤੇ ਇਸ ਫਿਲਮ ਦੀ ਕਹਾਣੀ ਲਿਖੀ ਹੈ ਸਾਡੇ ਬਾਲੀਵੁੱਡ ਦੇ ਐਕਟਰ ਅਤੇ ਰਾਈਟਰ ਰਾਣਾ ਰਣਬੀਰ ਵੱਲੋਂ। ਇਸ ਫਿਲਮ ਨੂੰ ਡਾਇਰੈਕਸ਼ਨ ਦਾ ਤੜਕਾ ਲਾਇਆ ਗਿਆ ਹੈ ਬਲਜੀਤ ਸਿੰਘ ਦਿਓ ਵੱਲੋਂ। ਜੇਕਰ ਇਸ ਫਿਲਮ ਦੀ ਸਟਾਰਕਾਸਟ ਦੀ ਗੱਲ ਕਰੀਏ ਤਾਂ ਇਸ ਫਿਲਮ ਦੇ ਵਿੱਚ ਤੁਹਾਨੂੰ ਕਈ ਚਿਹਰੇ ਨਜ਼ਰ ਆਉਣ ਵਾਲੇ ਨੇ ਜਿਵੇਂ ਕਿ ਗਿੱਪੀ ਗਰੇਵਾਲ, ਬੱਬਲ ਰਾਏ, ਪ੍ਰਿੰਸ ਕਵਲਜੀਤ ਆਰੂਸ਼ੀ, ਵੱਡਾ ਗਰੇਵਾਲ, ਰਾਣਾ ਰਣਬੀਰ, ਰਘਵੀਰ ਬੋਲੀ, ਗੁਰਪ੍ਰੀਤ ਘੁੱਗੀ, ਦਿਵਿਆ ਦੱਤਾ ਤੇ ਹੋਰ ਵੀ ਕਈ ਨਾਮੀ ਚਿਹਰੇ। ਹੰਬਲ ਮੋਸ਼ਨ ਪਿਕਚਰਸ ਯਾਨੀ ਕਿ ਗਿੱਪੀ ਗਰੇਵਾਲ ਹਮੇਸ਼ਾ ਦਰਸ਼ਕਾਂ ਲਈ ਕੁਝ ਡਿਫਰੈਂਟ ਕਨਸੈਪਟਸ ਲੈ ਕੇ ਆਉਂਦੇ ਨੇ ਜੋ ਦਰਸ਼ਕਾਂ ਨੂੰ ਐਂਟਰਟੇਨ ਕਰਨ ਦੇ ਨਾਲ ਨਾਲ ਇੱਕ ਚੰਗਾ ਮੈਸੇਜ ਦੇਣ ਦੀ ਵੀ ਕੋਸ਼ਿਸ਼ ਕਰਦੇ ਨੇ। ਹੁਣ ਇਹ ਫਿਲਮ ਮਾਂ ਦੁਨੀਆ ਦੀ ਸਾਰੀਆਂ ਮਾਵਾਂ ਵਾਸਤੇ ਕਿੰਜ ਸਪੈਸ਼ਲ ਹੋਵੇਗੀ ਤੇ ਦਰਸ਼ਕਾਂ ਨੂੰ ਕੀ ਸਬਕ ਦੇ ਕੇ ਜਾਵੇਗੀ, ਇਸ ਦਾ ਖੁਲਾਸਾ ਤਾਂ 6 ਮਈ ਨੂੰ ਹੀ ਹੋਵੇਗਾ। ਮਾਂ ਫਿਲਮ ਨੂੰ ਮਦਰਸ ਡੇ ਦੇ ਓਕੇਜ਼ਨ ਤੇ ਰਿਲੀਜ਼ ਕਰਨਾ, ਇਸ ਤੋਂ ਵੱਡਾ ਸਰਪ੍ਰਾਈਜ਼ ਦਰਸ਼ਕਾਂ ਲਈ ਕੀ ਹੋ ਸਕਦਾ ਹੈ? ਹੁਣ ਤੱਕ ਤੁਸੀਂ ਲਵ ਰੋਮਾਂਸ ਐਕਸ਼ਨ ਨੂੰ ਸਿਨੇਮਾ ਘਰਾਂ ਦੇ ਵਿੱਚ ਤਾਂ ਜ਼ਰੂਰ ਦੇਖਿਆ ਹੋਵੇਗਾ, ਪਰ ਇਹੋ ਜਿਹੀ ਕਹਾਣੀ ਪਹਿਲੀ ਵਾਰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਤੁਸੀਂ ਕਿੰਨਾ ਐਕਸਾਈਟਿਡ ਹੋ ਇਸ ਪਿਆਰੀ ਜਿਹੀ ਫਿਲਮ ਮਾਂ ਦੇ ਲਈ? ਕਮੈਂਟ ਕਰਕੇ ਜ਼ਰੂਰ ਦੱਸੋ ਤੇ ਹੋਰ ਅਪਡੇਟਸ ਦੇ ਲਈ ਵੇਖਦੇ ਰਹੋ ਬਾਲੀਵੁੱਡ ਮਸਾਲਾ।